ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੇਮ ਲਹਿਰੀ ਤੇ ਅੱਜ ਤੁਹਾਡੇ ਨਾਲ ਮੈਂ ਮਿਲਾਉਣ ਜਾ ਰਿਹਾ ਬਜ਼ੁਰਗ ਮਹਿੰਦਰ ਸਿੰਘ ਨੂੰ, ਜੋ ਤਲਵੰਡੀ ਸਾਬੋ ਦੇ ਪਿੰਡ ਰਾਈਆ ਤੋਂ ਬਿਲੋਂਗ ਕਰਦੇ ਨੇ ਤੇ ਅੱਜ ਕੱਲ ਬਠਿੰਡੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ ਅੰਕਲ ਜੀ। ਸਤਿ ਸ਼੍ਰੀ ਅਕਾਲ ਮੇਰੇ ਬੇਟੇ, ਕੀ ਹਾਲ ਚਾਲ ਹੈ? ਬਸ ਠੀਕ ਹੈ, ਹੋਰ ਤੁਸੀਂ ਸੁਣਾਓ? ਜੀ ਖੁਸ਼ਹਾਲ ਹੈ। ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਆਪਾਂ ਭਲੀ ਕਰੇ ਖੁਸ਼ੀਆਂ ਨੂੰ ਸਦਾ ਖੁਸ਼ ਰਹੋ। ਹੋਰ ਸਿਹਤਾਂ ਠੀਕ ਰਹੇ ਤੁਹਾਡੀਆਂ? ਬਹੁਤ ਫਸ ਕਲਾਸ ਵਧੀਆ ਜ਼ਿੰਦਗੀ ਹੈ। ਟੋਟਲ ਬਨ ਵੈਸ਼ ਨੂੰ ਬੰਦੇ ਆ ਯਾਰ। ਬਿਲਕੁਲ, ਐਸਾ ਠਾੜ ਦਾ ਮੀਟ ਸ਼ਰਾਬ ਅੰਡਾ ਸ਼ਰਾਬ ਕੋਈ ਟੱਚ ਨਹੀਂ ਕਰੀ। ਅੱਛਾ ਅੱਛਾ, ਠੀਕ ਹੈ। ਇੱਕ ਬੇਟਾ ਇੱਕ ਬੇਟੀ ਹੈ। ਹੈ ਜੀ, ਹੁਣ ਪੁੱਤ ਹੈ ਗੁਰਭਗਤ ਸਿੰਘ, ਵਧੀਆ ਜ਼ਿੰਦਗੀ ਹੈ ਜੀ। ਹੈ ਜੀ। ਅੱਛਾ ਇੱਕ ਅੰਕਲ ਮੈਨੂੰ ਦੱਸੋ, ਆਪਣੇ ਬਠਿੰਡੇ ਤੁਸੀਂ, ਤੁਹਾਡੇ ਕੋਈ ਯਾਦ ਹੈ ਪਹਿਲੀ ਵਾਰ ਤੁਸੀਂ ਕਦੋਂ ਕਾਏ ਹੋਵੋਗੇ? ਪਹਿਲੀ ਵਾਰ 74 ਸਨ ਚ ਵੀ ਆਏ, 74 ਚ ਵੀ ਆਏ।74 ਦੀ ਤਾਂ ਉਦੋਂ ਆਪਣੇ ਬਠਿੰਡਾ ਕਿਹੋ ਜਿਹਾ ਸੀ, ਕਿਹੋ ਜਿਹਾ ਦੇਖਿਆ ਬਠਿੰਡਾ ਤੁਸੀਂ? ਬਠਿੰਡਾ ਤਾਂ ਮਤਲਬ ਛੋਟੇ ਸੀ, ਉਦੋਂ ਤਾਂ ਕੋਈ ਨਾ ਤਾਂ ਥਰਮਲ ਸੀ ਨਾ ਰਿਫਾਇਨਰੀ ਸੀ, ਨਾ ਤੇਰੇ ਹਸਪਤਾਲ ਸੀ ਏਡੇ ਏਡੇ। ਹੈ ਜੀ, ਮੈਕਸ ਮੁਕਸ ਕੱਲਾ ਸਿਵਲ ਹੋਸਪਿਟਲ ਹੀ ਸੀ, ਉਹ ਵੀ ਉੱਥੇ ਸੀਗਾ ਰੇਲਵੇ ਸਟੇਸ਼ਨ ਕੋਲੇ। ਅੱਛਾ, ਉਹ ਸੀਗਾ ਸਰਕਾਰੀ ਹਸਪਤਾਲ? ਆਹ ਨੀ ਨਵਾਂ ਨੀ ਬਣਿਆ ਸੀ ਉਦੋਂ। ਠੀਕ ਹੈ ਠੀਕ ਹੈ। ਤੇ ਇੱਥੇ ਉਦੋਂ ਆਪਣੇ ਆਬਾਦੀ ਕਿੱਥੇ ਹੁੰਦੀ, ਕਿਹੜੇ ਇਲਾਕੇ 'ਚ ਹੁੰਦੀ ਸੀਗੀ ਜ਼ਿਆਦਾ ਆਬਾਦੀ? ਹਾਂ ਹਾਂ ਹਾਂ, ਜ਼ਿਆਦਾ ਆਬਾਦੀ ਤਾਂ ਫਿਰ ਇਹ ਆਹ ਮਹਿਣਾ ਚੌਂਕ 'ਚ ਹੀ, ਮਤਲਬ ਇੱਧਰ ਹੀ ਆ ਕੋਠੀਆਂ ਸੀਗੀਆਂ, ਸੁੱਚਾ ਸਿੰਘ ਵਾਲੀ ਗਲੀ ਹੋਈ ਹੈ ਨਾ, ਇਹਨਾਂ ਮਤਲਬ ਸੁੱਚਾ ਸਿੰਘ ਵਾਲੀ ਗਲੀ 'ਚ ਕਾਲਜੀਏਟ ਰਹਿੰਦੇ, ਸਾਡੇ ਪਿੰਡ ਦੇ ਬੰਦੇ ਪੜ੍ਹਦੇ ਸੀ, ਉਹ ਤਾਂ ਹੁਣ ਮਰ ਵੀ ਗਏ ਤੇ ਰਿਟਾਇਰ ਹੋ ਗਏ। ਅੱਛਾ, ਮਹਿਣਾ ਚੌਂਕ ਵਾਲੇ ਇਲਾਕੇ 'ਚ ਸੀਗਾ? ਮਹਿਣਾ ਚੌਂਕ ਵਾਲੇ ਰਹਿੰਦੇ ਸੀਗੇ, ਸੁੱਚਾ ਸਿੰਘ ਨੰਬਰਦਾਰ ਵਾਲੀ ਗਲੀ 'ਚ, ਉੱਥੇ ਸਾਡੇ ਰਿਸ਼ਤੇਦਾਰ ਵੀ ਬੈਠੇ ਦੇਸੂ ਤੋਂ, ਮਗਰ ਸਿੰਘ ਗਵਾਸ ਤੱਕ ਉਹਨਾਂ ਕੋਲੇ ਅਸੀਂ ਆਉਂਦੇ ਜਾਂਦੇ, ਭੈਣ ਸੀ ਸਾਡੀ ਦੇਸੂ ਤੋਂ, ਭੂਆ ਦੀ ਲੜਕੀ ਸੀ, ਉਹਨਾਂ ਕੋਲੇ ਚਾਹ। ਤੇ ਕਾਸ ਤੇ ਆਉਂਦੇ ਹੁੰਦੇ ਉਦੋਂ ਤੁਸੀਂ? ਉਦੋਂ ਅਸੀਂ ਪਹਿਲਾਂ ਮੋਟਰਸਾਈਕਲ ਤੇ ਆਉਂਦੇ ਜੀ, 68 ਚ ਮੈਂ 1300 ਰੁਪਏ ਦਾ ਰਾਜਦੂਤ ਮੋਟਰਸਾਈਕਲ ਸਰਸੇ ਤੋਂ ਲਿਆ ਸੀਗਾ। 1300 ਰੁਪਏ ਦਾ? 1300 ਰੁਪਏ ਦਾ। ਅੱਛਾ, 68 ਚ? ਅੱਛਾ, ਸਕਾਟ ਕੰਪਨੀ ਨਾਲਿਆਂ ਤੋਂ। ਅੱਛਾ, ਤੇ ਉਹ ਤੇ ਉਹਨੂੰ ਕਾਲਿਆਂ ਦੀ ਖਿਲਾਰ ਦਿੰਦੇ, ਉੱਥੋਂ ਗੱਡੀ ਚੜ ਜਾਂਦੇ। ਅੱਛਾ, ਤੇ ਇੱਥੇ ਆ ਜਾਂਦੇ। ਅੱਛਾ, ਤੇ ਕਿੰਨੇ ਰੁਪਏ ਆਪਣੇ, ਕਿੰਨੇ ਰੁਪਏ ਸੀਗਾ ਪੈਟਰੋਲ ਉਸ ਵੇਲੇ ਫਿਰ? ਉਦੋਂ ਤਾਂ ਮੇਰਾ ਖਿਆਲ ਪੈਟਰੋਲ ਸੀਗਾ ਸਾਰਾ 50 ਪੈਸੇ ਸੀਗਾ। ਅੱਛਾ, 50 ਪੈਸੇ ਲੀਟਰ? ਹਾਂ। ਠੀਕ ਹੈ ਠੀਕ ਹੈ। ਤੇ ਜਿਹੜਾ ਟ੍ਰੇਨ ਦਾ ਕਿਰਾਇਆ ਕਿੰਨਾ ਸੀ ਫਿਰ ਉੱਥੋਂ? ਟ੍ਰੇਨ ਦਾ ਕਿਰਾਇਆ ਤਾਂ ਮੇਰੇ ਖਿਆਲ ਉਦੋਂ 90 ਪੈਸੇ ਹੀ ਹੋਊਗਾ, ਕਾਲੇ ਤੋਂ ਬਠਿੰਡੇ ਦਾ। ਹਾਂ ਜੀ, ਠੀਕ ਹੈ ਠੀਕ ਹੈ। ਤੇ ਉਦੋਂ ਆਪਣੇ ਪਿੰਡੋਂ ਤੁਸੀਂ ਬੱਸ ਵਗੈਰਾ ਤੇ ਵੀ ਆਉਂਦੇ ਰਹੇ ਹੋਵੋਗੇ? ਬੱਸ ਤਾਂ ਫਿਰ ਜਿਹੜੀ ਢਿੱਲੋਆਲੀ ਚੱਲਦੀ ਸੀ ਉਹ ਤੇ ਆਉਂਦੇ ਰਹੇ ਮੇਰੇ ਨਾਲ। ਅੱਛਾ, ਹੈ ਜੀ, ਠੀਕ ਹੈ। ਉਹ ਤੇ ਆਉਂਦੇ ਹੁੰਦੇ ਘਰ ਦੇ, ਤੇ ਮੈਂ ਫਿਰ ਬੱਚਿਆਂ ਨੂੰ ਮਿਲਣ ਦੇ ਪੜ੍ਹਨ ਸਕੂਲ ਲਾ ਦਿਆ ਜੋਸਮ ਸਕੂਲ 'ਚ। ਅੱਛਾ, ਇੱਥੇ ਸਾਰੇ ਸਾਰੇ ਪਰਿਵਾਰ ਦੀਆਂ ਸਾਰੀਆਂ ਗੁੱਡੀਆਂ, ਸਾਰੇ ਬੱਚੇ ਇੱਥੋਂ ਹੀ ਪੜ੍ਹੇ ਨੇ ਸਾਰਿਆਂ ਨੇ, ਇੱਥੋਂ ਹੀ ਪਲੱਸ ਟੂ ਕਰਕੇ ਫਿਰ ਕਹਾਂ ਮਤਲਬ ਪਟਿਆਲਾ ਯੂਨੀਵਰਸਿਟੀ 'ਚੋਂ ਕਰੀ। ਅੱਛਾ, ਅਤੇ ਕਿਰਾਇਆ ਵਗੈਰਾ ਕਿੰਨਾ ਹੁੰਦਾ ਸੀਗਾ ਉਸ ਵੇਲੇ? ਉਦੋਂ ਤਾਂ 2-2.5 ਰੁਪਏ ਹੁੰਦੇ ਸੀਗੇ, ਮਤਲਬ 2.5 ਰੁਪਏ ਰਾਜੀਏ ਤੋਂ ਤਲਵੰਡੀ ਦੇ, 2.5 ਰੁਪਏ ਮਤਲਬ ਇਹਦੇ ਤਲਵੰਡੀ ਤੋਂ ਬਠਿੰਡੇ ਦੇ, 5 ਰੁਪਈਆਂ ਨਾਲ 10 ਰੁਪਈਆਂ ਨਾਲ ਮੁੜ ਜਾਂਦੇ ਸੀ। ਅੱਛਾ, 10 ਰੁਪਏ ਦੇ ਨਾਲ ਵਾਪਸ ਮੁੜ ਜਾਂਦੇ ਸੀ? ਵਾਪਸ ਮੁੜ ਜਾਂਦੇ ਸੀ। ਠੀਕ ਹੈ ਠੀਕ ਹੈ। ਅਤੇ ਗੱਡੀ ਵਗੈਰਾ ਵੀ ਰੱਖੀ ਤੁਸੀਂ? ਜੀਪ ਰੱਖੀ। ਹਾਂ, ਇਹ ਕਦੋਂ ਲਈ ਸੀ ਜੀਪ? ਇਹ ਜੀਪ ਮੈਂ ਕਰਨਲ ਸਾਹਿਬ ਸੀ ਸਾਡੇ ਮਤਲਬ ਇੱਥੇ ਤੇਰੇ ਮਹਿਣਾ ਸੁੱਚਾ ਸਿੰਘ ਵਾਲੀ ਗਲੀ 'ਚ, ਉਹ ਤੋਂ ਲਈ ਸੀ। ਅੱਛਾ, ਹੈ ਜੀ। ਕਿੰਨੇ ਦੀ ਲਈ ਸੀ ਤੁਸੀਂ ਜੀਪ? ਕਿਹੜੇ ਸਾਲ? ਜੀਪ 9000। ਕਿਹੜੇ ਸਾਲ 'ਚ? ਹੈ ਜੀ, ਇਹ ਸਾਨੂੰ ਮਤਲਬ ਮੇਰਾ ਖਿਆਲ 75 ਜੀ 'ਚ ਹੀ ਲਈ ਹੋਊ। ਓਕੇ ਓਕੇ। ਕਿੰਨੇ ਰੁਪਇਆਂ ਦੀ? 9000 ਦੀ। ਹਾਂ ਜੀ, ਠੀਕ ਹੈ। ਬਿਲਕੁਲ ਓਰੀਜਨਲ ਪੈਟਰੋਲ ਦੀ ਸੀ, ਨਵੀਂ ਗੱਡੀ ਸੀ, ਜਮਾਂ ਇੰਜਨ ਫਸਟ ਕਲਾਸ। ਅੱਛਾ, ਸੀਟਾਂ F4B full ਸੀਗੀ ਉਹ ਵੀ। ਹਾਂ, ਬੜਾ, ਕਿਉਂਕਿ ਸਾਡਾ ਕੱਚਾ ਏਰੀਆ ਪੈਂਦਾ ਸੀ ਪਰਲੇ ਪਾਸੇ, ਅਸੀਂ ਕਾਲਿਆਂ ਵਾਲੀ ਮੰਡੀ ਨਾਲ ਸੰਬੰਧ ਜ਼ਿਆਦਾ ਸੀ ਸਾਡਾ, ਤੇ ਕਾਲਿਆਂ ਵਾਲੀ ਮੰਡੀ ਜਾਣ ਖਾਤਰ ਸਾਨੂੰ ਕੋਈ ਕੱਚੇ ਰਾਹ ਕੁਰੂਆਂ ਵਾਲੀ ਦੇ ਜਾਣਾ ਪੈਂਦਾ, ਤੇ ਫਿਰ ਉਹ ਆ ਜਾਂਦੀ ਸੜਕ ਜਿਹੜੀ ਮਤਲਬ ਡੱਬ ਵਾਲੀ ਟੂ ਸਰਦੂਲਗੜ ਹੈ। ਹੈ ਜੀ, ਰੋੜੀ ਬੀਜ ਦੀ ਹੋ ਕੇ ਸਰਦੂਲੇ ਵਾਲੇ ਜਾਂਦੀ ਸੀ, ਉਦੋਂ ਇਸ ਲੋਟ ਸੀ, ਉਦੋਂ ਆਪਣੀ ਤਹਿਸੀਲ ਵੀ ਮਾਨਸਾ ਹੁੰਦੀ ਸੀਗੀ, ਸਾਡਾ ਬਲਾਕ ਵੀ ਆਪਣਾ ਝਨੀਰ ਹੁੰਦਾ ਸੀ, ਤੁਹਾਡਾ ਵੀ ਲਹਿਰੀ ਪਿੰਡ ਦਾ ਬਲਾਕ ਝਨੀਰ ਹੀ ਸੀਗਾ। ਹੈ ਜੀ, ਤੇ ਉਦੋਂ ਫਿਰ ਪਹਿਲਾਂ ਫੱਗੂ ਜਾ ਕੇ ਬੱਸ ਚੜ੍ਹਦੇ, ਤੇ ਫਿਰ ਮਤਲਬ ਸਰਦੂਲੇ ਵਾਲੇ ਜਾਂਦੇ, ਤੇ ਫਿਰ ਮਤਲਬ ਝਨੀਰ ਬਲਾਕ 'ਚ ਜਾਣਾ ਪੈਂਦਾ, ਤੇ ਤਹਿਸੀਲ ਤਲਵੰਡੀ ਸਾਬੋ ਵੀ ਮਤਲਬ ਅਸੀਂ, ਸਾਡਾ ਬਾਬਾ ਜੀ ਨੰਬਰਦਾਰ ਵੀ ਸੀ ਸਰਪੰਚ ਵੀ ਸੀ। ਅੱਛਾ, ਤੇ ਉਦੋਂ ਬਾਅਦ ਫਿਰ ਸਾਨੂੰ ਮਤਲਬ ਚੋਣ ਲੜੀ ਅਸੀਂ ਆਪਣੇ ਝਨੀਰ ਬਲਾਕ 'ਚ, ਬਲਾਕ ਸੰਮਤੀ ਮੈਂਬਰ ਦੀ ਸਾਡੇ ਬਾਬਾ ਜੀ ਨੇ। ਅੱਛਾ, ਤੇ ਫਿਰ ਉਦੋਂ ਬਾਅਦ ਉਹ ਉਸਦੇ ਵਾਈਸ ਚੇਅਰਮੈਨ ਬਣ ਗਏ ਉਹ। ਹੈ ਜੀ, ਉਦੋਂ ਬਾਅਦ ਫਿਰ ਅਸੀਂ ਮਤਲਬ ਮਾਰਕੀਟ ਕਮੇਟੀ ਕਾਲਿਆਂ ਵਾਲੀ ਨਾਲ ਸੰਬੰਧ ਸੀ ਸਾਡਾ, ਤੇ ਉੱਥੇ ਫਿਰ ਸਾਡੇ ਬਾਬਾ ਜੀ ਮਤਲਬ ਪਹਿਲਾਂ ਮੈਂਬਰ ਬਣੇ,
ਫਿਰ ਵਾਈਸ ਚੇਅਰਮੈਨ ਬਣੇ ਕਾਲਿਆਂ ਦੀ ਮਾਰਕੀਟ ਕਮੇਟੀ ਦੇ। ਅੱਛਾ, ਉੱਥੇ ਸੈਕਟਰੀ ਲੱਗਿਆ ਸੀ ਸਾਡੀ ਭੂਆ ਦਾ ਪੁੱਤ ਦੇਸੂ ਤੋਂ, ਘਰ ਵਾਲਾ ਵਾਸਤਾ ਸੀ ਉੱਥੇ ਹੀ, ਸਾਡਾ ਅਨਾਜ ਭਗਤ ਜਾਂਦਾ ਸੀ, ਨਰਮਾ ਨਰਮਾ ਸਾਡੇ ਹੜਤੀਏ ਬਹੁਤ ਮਸ਼ਹੂਰ ਸੀ। ਸਿੱਧੀ ਮਤਲਬ ਫਤੇ ਤਿਕ ਜਾਂਦੀਆਂ ਸੀ ਗੱਡੀਆਂ, ਫਿਰ ਫੱਗੂ ਨਾਲ ਮਿਲ ਗਿਆ ਮੇਲ, ਫਿਰ ਇਹਨਾਂ ਨੇ ਰੂਟ ਵਿਖਾ ਸਰਦੂਲ ਗੜ੍ਹ ਦੇ ਲੈ ਲਏ। ਅੱਛਾ, ਪਹਿਲਾਂ ਉੱਥੋਂ ਫੱਤੇ ਤੱਕਦੇ ਸੀਗੇ? ਹਾਂ, ਫੱਤੇ ਤੱਕਦੇ ਸੀ, ਫਿਰ ਪੰਜਾਬ ਦਾ ਪਿੰਡ ਹੈ ਨਾ ਫੱਤਾ, ਗਾਹ ਫੱਗੂ ਆ ਜਾਂਦਾ, ਹਰਿਆਣਾ ਜ਼ਿਲ੍ਹਾ ਸਰਸਾ ਬਣ ਗਿਆ ਉਹ, ਪਹਿਲਾਂ ਜ਼ਿਲ੍ਹਾ ਹਿਸਾਰ ਸੀਗਾ ਜੀ। ਤੇ ਉੱਥੇ ਸਾਡੇ ਪਲਾਟ ਪਲੂਟ ਵੀ ਅਸੀਂ ਵਧੀਆ ਖਰੀਦੇ। ਅੱਛਾ, ਤੇ ਉਦੋਂ ਜਦੋਂ ਕਿੱਥੇ ਕਿੱਥੇ ਪਲਾਟ ਖਰੀਦੇ? ਹੈ ਜੀ, ਪਲਾਟ ਕਿੱਥੇ ਖਰੀਦੇ? ਕਾਲਿਆਂ ਵਾਲੀ ਮੰਡੀ, ਦੁਕਾਨਾਂ ਵੀ ਸੀ ਹਨਗੀਆਂ ਸਾਡੀਆਂ, ਪਲਾਟ ਵੀ ਹੈ। ਤੇ ਕੀ ਰੇਟ ਵਗੈਰਾ ਕੀ ਸੀ ਉਦੋਂ? ਉਦੋਂ ਸਾਰਾ 5,000 ਦਾ ਪਲਾਟ ਸੀਗਾ, ਤੇ ਹੁਣ ਉਹਦਾ ਮਤਲਬ 11 ਆਪਣਾ 9 ਕਰੋੜ ਰੁਪਇਆ ਦਿੰਦੇ ਸੀ, ਅਸੀਂ ਵੇਚਿਆ ਨੀ, ਹੁਣ ਕੋਈ 5 ਕਰੋੜ ਵੀ ਦਿੰਦਾ ਪਿਆ ਚਕੇਰੀਆਂ ਰੋਡ ਤੇ। ਉਹ ਕਹਿੰਦੇ ਮੰਡੀ ਬਣੂਗੀ, ਸਾਡੇ ਲਾਲ ਵਾਲੇ ਦੇ ਆੜਤੀ ਸੀ, ਉਹ ਕਹਿੰਦੇ ਬਹੁਤ ਪੈਸੇ ਵਰਤੇ ਜਾਣਗੇ, 14-15 ਕਰੋੜ। ਉਹਦੀ ਖਾਤਰ ਇੱਕ ਸਾਨੂੰ ਕਨਾਲ ਵੀ ਲੈਣੀ ਪਈ, ਤੇ 5-6 ਕਨਾਲਾਂ ਸੀਗੀਆਂ, ਅਸੀਂ ਇੱਕ ਕਨਾਲ ਹੋਰ ਲੈ ਲਈ ਡੱਬਲੀ ਰੋਡ ਤੇ, ਤੇ ਓਡਾ ਰੋਡ ਤੇ ਲਾਤਾ, ਦੋ ਪਾਸੇ ਉਹ ਪਲਾਟ ਦਾ ਮੂੰਹ ਕਰਤਾ। ਹੈ ਜੀ, ਠੀਕ ਹੈ। ਤੇ ਅੱਗੇ ਅਨਾਜ ਮੰਡੀ ਬਣ ਗਈ ਉਧਰ ਓਡਾ ਰੋਡ ਤੇ। ਤੇ ਉਦੋਂ ਜੇ ਆਪਾਂ ਆਪਣੇ ਪਿੰਡਾਂ ਦੇ ਹਾਲਾਤ ਸੀ, ਆਪਣੇ ਪਿੰਡਾਂ ਦੇ ਜਿਹੜੇ ਘਰ ਵਗੈਰਾ ਸੀਗੇ, ਤਾਂ ਉਹ ਕਿਵੇਂ ਪਿੰਡਾਂ 'ਚ ਪੱਕੇ ਹੁੰਦੇ ਸੀ ਜਾਂ ਕੱਚੇ ਹੁੰਦੇ ਸੀ? ਸਾਡੇ ਦਾਦਾ ਜੀ ਨੇ ਤਾਂ ਕਰਾਂਚੀ ਤੋਂ ਮਤਲਬ ਮੰਗਾਇਆ ਸੀਗਾ ਗਾਰਡਰ, ਸਾਡੇ ਘਰੇ ਤਾਂ ਬਹੁਤ ਵਧੀਆ ਤਕੜਾ ਘਰ ਬਣਾਇਆ ਸੀ ਬਾਬਾ ਦਾਦਾ ਜੀ ਨੇ ਸਾਡੇ ਨੇ, ਤੇ ਬਹੁਤ ਇੱਟਾਂ ਨੇ ਉਦੋਂ ਤਾਂ ਸਾਰੇ, ਮੇਰੇ ਖਿਆਲ 54 ਤਾਂ ਹੁੰਦੀ ਸੀ ਦਿਹਾੜੀ, ਜਿਹਦੀ 8 ਆਨੇ ਹੁੰਦੇ ਸੀ ਮਿਸਤਰੀ ਦੇ। ਅੱਛਾ, ਹੈ ਜੀ, ਤੇ ਹਜੇ ਤਿੱਕਰ ਵੀ ਉਹਦੀ ਚੀਲ, ਮਤਲਬ ਸਾਡਾ ਭਰਾ ਹੈ ਵਕੀਲ ਛੋਟਾ, ਇੱਥੇ ਥਾਣਾ ਸਿੰਘ ਨਾਲ ਆਏ 5 ਸਾਲ ਦੇਹਰਾਦੂਨ ਤੋਂ ਲਾ ਕਰਕੇ ਆਇਆ ਸੀ, ਉਹ ਘਰ ਉਹਨੂੰ ਆ ਗਿਆ ਸੀ, ਸਾਰਿਆਂ ਨੇ ਕੋਠੀਆਂ ਬਣੀਆਂ, ਸੁਖਦੇਵ ਨੇ, ਬਲਦੇਵ ਨੇ, ਨਿੰਜਨ ਸਿੰਘ ਨੇ ਤੇ ਬਲਦੇਵ ਸਿੰਘ ਨੇ ਤੇ ਮੈਂ, ਅਸੀਂ ਸਾਡੀ ਭਰਜਾਈ ਨੇ ਵੀ ਕੋਠੀ ਉੱਥੇ ਬਣਾਈ। ਨਹੀਂ ਤੇ ਹੋਰ ਨਾ ਪਿੰਡਾਂ ਦੀ ਗੱਲ ਕਰ ਰਹੇ ਹਾਂ, ਜਦੋਂ ਤੁਹਾਡੇ ਤਾਂ ਚਲੋ ਸਾਧਨ ਸੰਪੰਨ ਸੀਗੇ, ਤੇ ਜਿਹੜੇ ਦੂਜੇ ਹੋਰ ਪਿੰਡ ਸੀ ਪਿੰਡਾਂ ਦੇ ਲੋਕਾਂ ਦੇ ਘਰ? ਅਸੀਂ ਟਰੈਕਟਰ ਲਿਆਂਦਾ ਸਨ 55 ਜਦੋਂ ਨਹਿਰ ਆਈ ਹੈ, 55 ਦੇ ਵਿੱਚ 1955 ਨਹਿਰ ਚ ਪਾਣੀ ਆਇਆ। ਕਿਹੜਾ ਟਰੈਕਟਰ? 9100 ਰੁਪਏ ਦਾ ਟਰੈਕਟਰ ਲਿਆਂਦਾ। ਕਿਹੜਾ ਟਰੈਕਟਰ ਆਂਦਾ ਸੀ ਪਹਿਲੀ ਵਾਰੀ? ਇੰਟਰਨੈਸ਼ਨਲ, 4 ਟਰੈਕਟਰ ਆਏ ਸੀ ਉਦੋਂ, ਇੱਕ ਤਾਂ ਆਇਆ ਸੀ ਸਿੰਘਪੁਰੇ, ਹੈ ਜੀ, ਤੇ ਦੋ ਦੇਸੂ ਆਏ ਸੀ, 4 ਟਰੈਕਟਰ ਆਏ ਸੀ, ਕੱਚੇ ਸੀ ਜਿਆਦੇ। ਭਾਕਰ ਪਰਿਵਾਰ ਦੇ ਵੀ ਸੀਗੇ ਕਲਾਲ ਵਾਲੇ ਦੇ ਵਧੀਆ, ਫਿਰ ਗੋਲੇ ਵਾਲੇ ਵੀ ਮੱਸਾ ਸਿੰਘ ਸਰਪੰਚ ਕੇ ਸੀਗੇ, ਸਾਨੂੰ ਮਤਲਬ ਗੋਲੇ ਵਾਲਾ ਉਹ ਰਾਜਦਾ ਇਹਨਾਂ ਰੈਸਟ ਹਾਊਸ, ਤੇ ਉੱਥੋਂ ਹੀ ਗੋਲੇ ਵਾਲਾ ਹੈਡ ਨਾਲ ਹੀ 2 ਕਿਲੋਮੀਟਰ ਤੇ 9 ਬੁਰਜੀ ਤੇ 11 ਬੁਰਜੀ ਤੇ ਸਾਡੇ ਬਾਂਡ ਚ ਮੋਗੇ ਲੱਗੇ ਨੇ। ਉਹ ਤੋਂ ਬਾਅਦ ਸਾਡੀ 11 ਬੁਰਜੀ ਤੇ ਜਿਹੜਾ ਮੋਗਾ ਪੱਕਾ ਸ਼ਹੀਦਾਂ ਵਾਲੇ ਦੀ ਹੱਦ ਆ ਜਾਂਦੀ ਹੈ, ਜ਼ਿਲ੍ਹੇ ਸਰਸੇ ਦੀ, ਉਹ ਗਾਂ ਹਰਿਆਣੇ ਚ ਜਾਂਦਾ ਉਹ ਸੂਆ। ਅੱਛਾ, ਤੇ ਬਠਿੰਡੇ ਤੁਸੀਂ ਫਿਰ ਕਦੋਂ ਆਏ, ਇੱਥੇ ਸ਼ਿਫਟ ਕਦੋਂ ਹੋਏ? ਅਸੀਂ ਸ਼ਿਫਟ ਤਾਂ ਪਾਵਰ ਹਾਊਸ ਰੋਡ ਤੇ ਸੀ ਨੰਬਰ, ਸਾਡਾ ਭਾਈ ਸਾਹਿਬ ਆ ਗਿਆ ਸੀ ਉਦੋਂ, ਸਾਡੇ ਬੱਚੇ ਉਹਦੇ ਕੋਲੇ ਰਹਿੰਦੇ ਸੀ। ਅੱਛਾ, ਅਸੀਂ ਉਹ ਸਾਰੀ ਮਤਲਬ ਤੁਹਾਡੇ ਲਹਿਰੀ ਦੇ ਹੀ ਸੀਗਾ ਰੂਪ ਸਿੰਘ, ਉਹਨੇ ਮਤਲਬ ਉਹ ਸਾਨੂੰ ਉਹ ਪਲਾਟ ਦਵਾਇਆ ਸੀ, ਉਹ ਸੜਕਾਂ ਦਾ ਹੱਕ ਪਿੰਡਾਂ ਚ ਗਲੀਆਂ ਬਣਾਉਂਦੇ, ਉਹਦਾ ਠੇਕਾ ਲੈਂਦੇ ਮੇਰੇ ਭਰਾ ਰਾਜਾ ਸਿੰਘ, ਰਜਿੰਦਰ ਸਿੰਘ ਸਰਪੰਚ ਨਾਲ ਉਹਦਾ ਬਹੁਤ ਪਿਆਰ ਸੀ। ਅੱਛਾ, ਪਾਵਰ ਹਾਊਸ ਰੋਡ ਤੇ 6 ਨੰਬਰ ਗਲੀ ਚ ਕੋਠੀ ਬਣਾਈ ਸੀ ਅਸੀਂ ਉਦੋਂ। ਤੇ ਉਦੋਂ ਜਦੋਂ ਤੁਸੀਂ ਬਠਿੰਡੇ ਸ਼ਿਫਟ ਹੋਏ, ਉਦੋਂ ਬਠਿੰਡੇ ਦੇ ਹਾਲਾਤ ਕੀ ਸੀ, ਕੀ ਕੁਝ ਬਣਿਆ ਬਣਿਆ ਹੁੰਦਾ ਸੀ ਉਦੋਂ? ਉਦੋਂ ਤਾਂ ਯਾਰ ਥੋੜ੍ਹਾ ਬਹੁਤ ਹੀ ਤਰੱਕੀ ਸੀ ਬਸ, ਸਿਸਟਮ ਮਤਲਬ ਉਹ ਪੁਰਾਣਾ ਹਸਪਤਾਲ ਤੈਨੂੰ ਦੱਸਤਾ ਉੱਧਰ ਸੀ, ਤੇ ਕਚਹਿਰੀਆਂ ਕਚੂਰੀਆਂ ਜਿਹੀਆਂ ਸੀਗੀਆਂ, ਇੱਕ ਤੋਂ ਜੇਲ੍ਹ ਪੁਰਾਣਾ ਅੱਡਾ ਮਤਲਬ ਉੱਧਰ ਹੁੰਦਾ ਸੀਗਾ ਉਦੋਂ। ਇੱਕ ਤੋਂ ਜੇਲ੍ਹ ਦੱਸਦੇ ਸੀ, ਜੇਲ੍ਹ ਕਿੱਥੇ ਹੁੰਦੀ ਸੀ? ਜੇਲ੍ਹ ਫਿਰ ਉਹ ਅਵੇਗਾ ਪੁਲਿਸ ਲਾਈਨ ਨੂੰ, ਸਰਕਾਰੀ ਹਸਪਤਾਲ ਨੂੰ ਸਾਹਮਣੇ ਜਿਹੜੀ ਜੇਲ੍ਹ, ਸਰਕਾਰੀ ਹਸਪਤਾਲ ਉਹ ਹੁਣ ਘੱਟਤਾ ਸਟੇਟਸ ਬਣਾਤਾ ਪਤਾ ਨਹੀਂ ਕੀ ਉਹ ਕਲੋਨੀ ਉੱਥੇ, ਕਲੋਨੀ ਘੱਟਦੀ ਆ ਬੜੀਆਂ, ਉਹ ਉਦੋਂ ਜੇਲ੍ਹ ਸੀਗੀ ਉਹ। ਅੱਛਾ, ਨਹੀਂ ਜੇਲ੍ਹ ਨਾਲੇ ਉੱਥੇ ਨਹੀਂ ਹੁੰਦੀ ਸੀਗੀ, ਉਹ ਪੁਰਾਣਾ ਥਾਣਾ ਵੱਜਦਾ ਜਿਹੜਾ, ਪੁਰਾਣਾ ਥਾਣਾ ਤਾਂ ਪਰਲੇ ਪਾਸੇ ਰਹਿ ਗਿਆ। ਹਾਂ, ਉਹ ਉੱਥੇ ਜਿੱਥੇ ਬਾਅਦ ਦੇ ਵਿੱਚ ਉਹ ਵੀ ਰਿਹਾ, ਆਪਣੇ CI ਸਟਾਫ ਰਿਹਾ, ਸਦਰ ਥਾਣਾ ਰਿਹਾ। ਹਾਂਜੀ, ਉਹ ਤਾਂ ਪਰਲੇ ਪਾਸੇ ਰੇਲਵੇ ਕੋਲ ਹੀ ਨਹੀਂ ਵਗ ਗਿਆ ਸੀ। ਹਾਂ ਹਾਂ ਹਾਂ, ਨਹੀਂ ਉਦੋਂ ਜੇਲ੍ਹ ਕਿੱਥੇ ਹੁੰਦੀ ਸੀ ਫਿਰ? ਉਦੋਂ ਜੇਲ੍ਹ ਇੱਥੇ ਸੀ, ਤਾਂ ਜੇਲ੍ਹ ਬਹੁਤ ਪੁਰਾਣੀ ਹੈ ਵਾਵਾ। ਅੱਛਾ, ਹਾਂ, ਓਕੇ ਓਕੇ ਓਕੇ, ਠੀਕ ਹੈ। ਫਿਰ ਅੱਡਾ ਬਣ ਗਿਆ ਜੀ, ਭੱਠਾ ਜਿਹਾ ਸੀ ਸਾਡਾ ਭਰਾ ਜਦੋਂ ਲਾ ਕਰ ਲਈ ਇੱਥੇ ਰਹਿੰਦਾ ਸੀ। ਭੱਠਾ ਕਿੱਥੇ ਹੁੰਦਾ ਸੀ? ਆਹ ਜਿੱਥੇ ਹੁਣ ਬੱਸ ਸਟੈਂਡ ਹੈ ਆਪਣਾ, ਜਿੱਥੇ ਹੁਣ ਬੱਸ ਅੱਡਾ ਹੈ। ਹਾਂ, ਉਹਦੇ ਮਗਰਲੇ ਪਾਸੇ ਸੀ ਇੱਕ ਬਾਬਾ, ਉਹਦਾ ਬਹੁਤ ਵੱਡੀ ਮਤਲਬ ਉਹਦਾ ਪਲਾਟ ਸੀ ਵਾਹਵਾ ਸਾਰਾ, ਉਹਦੇ 20-25-30 ਕਮਰੇ ਸੀਗੇ। ਅੱਛਾ, ਉਹਦੇ 'ਚ ਰਹਿੰਦੇ ਸੀ ਸਾਡੇ ਭਾਈ ਸਾਹਿਬ ਹੋਰ ਵੀ ਬੰਦੇ ਰਹਿੰਦੇ ਸੀ।
ਉੱਥੇ ਫਿਰ ਉਹ ਜਦੋਂ ਇੱਥੇ ਲਾ ਕਰਦੇ ਠਾਣਾ ਸਿੰਘ ਸਾਡਾ ਫੁੱਫੜ ਲੱਗਦਾ ਉਹਦੇ ਕੋਲੇ ਫਿਰ ਉਹ ਵਕਾਲਤ ਦਾ ਕੰਮ ਕਰਦੇ ਸੀ ਠੀਕ ਹੈ ਠੀਕ ਹੈ ਚਲੋ ਹੋਰ ਸਿੱਧਾ ਹੋਣੀ ਠੀਕ ਨੇ ਹਾਂ ਠੀਕ ਹੈ ਜ਼ਿੰਦਗੀ ਹੈ ਯਾਰ ਇਹ ਤਾਂ ਸਫ਼ਰ ਹੈ ਨਾ ਜ਼ਿੰਦਗੀ ਦਾ ਕਿ ਨਹੀਂ ਬਿਲਕੁਲ ਬੱਚੇ ਪੜ੍ਹ ਲਿਖ ਕੇ ਫਾਸਟ ਹੋ ਗਏ ਫਿਰ ਮਤਲਬ ਸੁਖਦੇਵ ਸਿੰਘ ਆ ਗਿਆ ਜੀ ਫਿਰ ਮੇਰਾ ਬੇਟਾ ਵੀ ਆ ਗਿਆ ਵਾਹਵਾ ਸਾਲ ਹੋ ਗਏ 15-18 ਸਾਲ ਹੋ ਗਏ ਸਾਨੂੰ ਆਇਆ ਨੂੰ ਤਾਂ ਇੱਥੇ ਇਹ ਪਹਿਲਾਂ ਦੇ ਹੈ ਰਾਜਾ ਸਿੰਘ ਮਹਿਤ ਪੁਰਾਣਾ ਸੀ ਸਾਰੀਆਂ ਮਤਲਬ ਉਹਦੇ ਸੱਤ ਬੇਟੀਆਂ ਸੀ ਚਾਰ ਬਠਿੰਡੇ ਵਿਆਹਤੀਆਂ ਦੋ ਭਾਈ ਖੇਰੇ ਵਿਆਹਤੀ ਇੱਕ ਫਰੀਦਾਬਾਦ ਵਿਆਹਤੀ ਮੇਰੀ ਬੇਟੀ ਇੱਥੇ ਵਿਆਹੀ ਹੈ ਆਪਣੇ ਬਾਹੋ ਯਾਤਰੀ ਹਰਦੇਵ ਸਿੰਘ ਮਾਨ ਦਾ ਲੜਕਾ ਜਸਵਿੰਦਰ ਸਿੰਘ ਮਾਨ ਤੁਹਾਡੇ ਕੀ ਕਰਦੇ ਨੇ ਬੱਚੇ ਮੇਰਾ ਬੱਚਾ ਕੁਛ ਨੀ ਕਰਦਾ ਸ਼ਰਾਬ ਦੇ ਠੇਕਿਆਂ ਚ ਮਤਲਬ ਕੰਮ ਕਰਦਾ ਸੀ ਪਹਿਲਾਂ ਸਾਡੇ ਜਮਾਈ ਨਾਲ ਉਹ ਮਹਿਤਾ ਗਰੁੱਪ ਸੀ ਨਾ ਉਹਦੇ ਨਾਲ ਸੀਗੇ ਅਟੈਚ ਤੇ ਇਹਦੇ ਕੋਲੇ ਮਤਲਬ ਤਿੰਨ ਆਹ ਸੀਗੇ ਘੁੱਦਾ ਸੰਗਤ ਤੇ ਕਿੱਲਿਆਂ ਵਾਲੀ ਠੇਕੇ ਸੀਗੇ ਹਾਂਜੀ ਠੇਕੇ ਨੂੰ ਸਾਰੇ ਜ਼ਿਲ੍ਹੇ ਬਠਿੰਡੇ ਦੇ ਹੁੰਦੇ ਸੀ ਉਦੋਂ ਤਾਂ ਉਦੋਂ 70-80 ਲੱਖ ਜੀ ਹੁੰਦੇ ਸੀ ਫਿਰ 90 ਲੱਖ ਚ ਹੋ ਗਏ ਫਿਰ ਕਰੋੜਾਂ ਤੇ ਹੋ ਗਿਆ ਕੰਮ ਹੈ ਨੀ ਪੱਤਾ ਪੁੱਤਾ ਸਾਰਾ ਰਾਮਾ ਏਰੀਆ ਤੇ ਸਾਡੇ ਉਹ ਫੱਗੂ ਤਿੱਕਰ ਫੱਤੇ ਤਿੱਕਰ ਸੀਗੇ ਫਿਰ ਉਧਰੋਂ ਉਦੋਂ ਬਾਅਦ ਫਿਰ ਕਰਿੰਦੇ ਬਹੁਤ ਗਲਤ ਕੰਮ ਕਰਨ ਲੱਗ ਗਏ ਤੇ ਮਤਲਬ ਬਚਤ ਘੱਟ ਹੋ ਗਈ ਠੇਕਿਆਂ ਚ ਜ਼ਿਆਦਾ ਖਿੱਚਪਾੜ ਹੋਣ ਲੱਗ ਗਈ ਫ੍ਰਿਜ ਤੇ ਆਹ ਤੇ ਰੈਲਾਟਰ ਬਟਮ ਕਰਿੰਦੇ ਖਰਚ ਵਾਲਾ ਪੈਣ ਲੱਗ ਗਿਆ ਬਚਤ ਘੱਟ ਰਹੀ ਗਈ ਜ਼ਿੰਦਗੀ ਚ ਮਤਲਬ ਆਪਦੀ ਜ਼ਿੰਦਗੀ ਤਾਂ ਜਿਵੇਂ ਫਸਟ ਕਲਾਸ ਬਤੀਤ ਕਰੀ ਹੈ ਜੀ ਤੇ ਫੇਰ ਸਾਡੇ ਬਾਬਾ ਜੀ ਮਤਲਬ ਤਹਿਸੀਲ ਤਲਵੰਡੀ ਜੋ ਦੂਜੇ ਨੰਬਰ ਤੇ ਸੀ ਆਪਣੇ ਮਾਨਸਾ ਚੋ ਇੱਕ ਢੇਪੀ ਦਾ ਬੰਦਾ ਸੀ ਹੁਣ ਤਾਂ ਸਾਡੀ ਰਿਸ਼ਤੇਦਾਰੀ ਪੈ ਗਈ ਉਹਦੇ ਨਾਲ ਮੇਰੇ ਸਾਧੂ ਦਾ ਮੁੰਡਾ ਗਿਆ ਤੇ ਸਾਡੇ ਬਾਬਾ ਜੀ ਨੇ ਆਪਣੇ ਉਹ ਕੀ ਖਰੀਦਦੇ ਹੁੰਦੇ ਪਹਿਲਾਂ ਉਹ ਚੈੱਕ ਜੇ ਦਿੰਦੇ ਹੁੰਦੇ ਬੈਂਕਾਂ ਵਾਲੇ ਹਨਾ ਉਹਦੇ ਚ ਵੀ ਮਤਲਬ ਸਾਡੇ ਬਹੁਤ ਮੇਰੇ ਬਾਬਾ ਜੀ ਨੇ ਬਹੁਤ ਯੋਗਦਾਨ ਪਾਇਆ ਕੀ ਨਾਂ ਕੀ ਤੁਹਾਡੇ ਦਾਦੇ ਦਾ ਬਾਬਾ ਜੀ ਦਾ ਨਾਂ ਸੀ ਸੁਚੇਤਾ ਸਿੰਘ ਨੰਬਰਦਾਰ ਦੰਦੀਵਾਲ ਨੰਬਰਦਾਰਾਂ ਨਾਲ ਹੀ ਪਰਿਵਾਰ ਸਾਡਾ ਜਾਣਦਾ ਇਲਾਕੇ ਦੇ ਲੋਕ ਰਹਿਣੇ ਪੰਜਾਬ ਚ ਹੈ ਜੀ ਤੇ ਉਸ ਇਲਾਕੇ ਚ ਸਾਡੇ ਦਾਦੇ ਦੀ ਬਹੁਤ ਵਧੀਆ ਸੀਗਾ ਮੇਰੇ ਭਰਾ ਦਾ ਮੁੰਡਾ ਦਿੱਲੀ ਪੜ੍ਹਦਾ ਸੀ ਤੇ ਉੱਥੇ ਕਸੂਰਤੀਏ ਦਾ ਮੁੰਡਾ ਆ ਗਿਆ ਉਹ ਕਹਿੰਦਾ ਕਿਹੜੇ ਪਰਿਵਾਰ ਚ ਮੈਂ ਕਹਿੰਦਾ ਨੰਬਰਦਾਰਾ ਰਾਗੀ ਹੈ ਉਹ ਕਹਿੰਦਾ ਮੇਰਾ ਦਾਦਾ ਹੀ ਹੈ ਭਾਈ ਹੁਣ ਦਾਦਾ ਹੀ ਹੈ ਮੇਰਾ ਚੇਤਾ ਸਿੰਘ ਨੰਬਰਦਾਰ ਮੇਰੇ ਦਾਦੇ ਨੇ ਸਰਪੰਚੀ ਵੀ ਕਰੀ ਨੰਬਰਦਾਰੀ ਵੀ ਕਰੀ ਬਲਾਕ ਸਮਿਤੀ ਕਰੀ ਉਦੋਂ ਬਾਅਦ ਫਿਰ ਰਾਜਾ ਸਿੰਘ ਸਰਪੰਚ ਬਣ ਗਿਆ ਹੈ ਜੀ ਤੇ ਨੰਬਰਦਾਰ ਬਣ ਗਿਆ ਜਦੋਂ ਸਾਡਾ ਬਾਬਾ ਜੀ ਗੁਜ਼ਰ ਗਏ ਫਿਰ ਸਾਡਾ ਭਰਾ ਸੁਖਦੇਵ ਸਿੰਘ ਸਰਪੰਚ ਬਣ ਗਿਆ ਫਿਰ ਤੁਹਾਡੇ ਲਹਿਰੀ ਉਹ ਬਲਾਕ ਸਮਿਤੀ ਮੈਂਬਰ ਬਣ ਗਿਆ ਫਿਰ ਬੈਂਕ ਦਾ ਡਾਇਰੈਕਟਰ ਬਣ ਗਿਆ ਹੈ ਜੀ ਬਿਲਕੁਲ ਬਿਲਕੁਲ